ਸਾਬਕਾ ਕ੍ਰਿਕਟਰ ਯੁਵਰਾਜ ਸਿੰਘ ਦੇ ਘਰ ਹੋਈ ਚੋਰੀ। ਘਰ ਦੇ ਵਿੱਚ ਕੰਮ ਕਰਨ ਵਾਲੇ ਦੋ ਨੌਕਰਾਂ ਤੇ ਹੋਈ FIR। ਘਰ ਦੀ ਅਲਮਾਰੀ ਦੇ ਵਿੱਚੋਂ ਸੋਨੇ ਦੇ ਗਹਿਣੇ ਅਤੇ 75,000 ਰੁਪਏ ਦੀ ਚੋਰੀ ਦੇ ਲੱਗੇ ਆਰੋਪ। ਤਾਂ ਦੱਸ ਦੇ ਕਿ ਸਾਬਕਾ ਕ੍ਰਿਕਟਰ ਯੁਵਰਾਜ ਸਿੰਘ ਦੀ ਮਾਤਾ ਦੇ ਘਰ ਚੋਰੀ ਹੋਈ ਹੈ, ਜਿਸ ਦੀ ਕਿ ਇਹਨਾਂ ਦੇ ਵੱਲੋਂ ਪੁਲਿਸ ਦੇ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਯੁਵਰਾਜ ਸਿੰਘ ਦੇ ਮਾਤਾ ਸ਼ਬਨਮ, ਜੋ ਕਿ ਪੰਚਕੂਲਾ ਦੇ ਇੱਕ ਮਕਾਨ ਦੇ ਵਿੱਚ ਰਹਿੰਦੇ ਨੇ, ਤਾਂ ਉਹਨਾਂ ਦੇ ਘਰ ਚੋਰੀ ਹੋ ਜਾਂਦੀ ਹੈ। ਮਿਲੀ ਜਾਣਕਾਰੀ ਅਨੁਸਾਰ ਉਹਨਾਂ ਦੇ ਘਰ ਦੀ ਅਲਮਾਰੀ ਦੇ ਵਿੱਚੋਂ ਸੋਨੇ ਦੇ ਗਹਿਣੇ ਅਤੇ 75,000 ਰੁਪਏ ਚੋਰੀ ਹੋਏ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਦੇ ਵਿੱਚ ਕੰਪਲੇਂਟ ਕਰਵਾਈ ਗਈ ਸੀ। ਤਾਂ ਦੱਸ ਦਈਏ ਕਿ ਚੋਰੀ ਸਤੰਬਰ 2023 ਦੇ ਵਿੱਚ ਹੋਈ ਸੀ, ਜਿਸ ਸੰਬੰਧੀ ਉਹਨਾਂ ਨੇ ਆਪਣੇ ਘਰ ਦੇ ਵਿੱਚ ਕੰਮ ਕਰਨ ਵਾਲੇ ਦੋ ਨੌਕਰਾਂ 'ਤੇ FIR ਦਰਜ ਕਰਵਾਈ ਗਈ ਸੀ ਕਿ ਇਹਨਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ, ਤਾਂ ਉਹਨਾਂ 'ਤੇ ਇਹ ਆਰੋਪ ਲਗਾਏ ਗਏ ਸੀ। ਤਾਂ ਇਹਨਾਂ ਦੋਨਾਂ 'ਤੇ ਹੁਣ FIR ਦਰਜ ਹੋ ਚੁੱਕੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪੰਚਕੂਲਾ ਦੇ ਇੱਕ ਮਕਾਨ ਦੇ ਵਿੱਚ ਯੁਵਰਾਜ ਸਿੰਘ ਦੇ ਮਾਤਾ ਜੀ ਰਹਿੰਦੇ ਨੇ, ਜਿੱਥੇ ਇਹ ਚੋਰੀ ਦੀ ਵਾਰਦਾਤ 2023 ਦੇ ਸਤੰਬਰ ਮਹੀਨੇ ਦੇ ਵਿੱਚ ਹੋਈ ਸੀ, ਜਿਸ ਤੋਂ ਬਾਅਦ ਸ਼ਿਕਾਇਤ ਦਰਜ ਕਰਵਾਈ ਗਈ ਸੀ ਅਤੇ ਹੁਣ FIR ਦਰਜ ਕੀਤੀ ਗਈ ਹੈ ਦੋ ਨੌਕਰਾਂ ਦੇ ਉੱਤੇ। ਅਤੇ ਹੁਣ ਇਹਨਾਂ 'ਤੇ ਆਰੋਪ ਇਹ ਲੱਗੇ ਨੇ ਕਿ ਇਹਨਾਂ ਦੇ ਵੱਲੋਂ ਘਰ ਦੇ ਵਿੱਚ ਸੋਨੇ ਦੇ ਗਹਿਣੇ ਅਤੇ 75,000 ਰੁਪਏ ਦੀ ਨਕਦੀ ਦੀ ਚੋਰੀ ਕੀਤੀ ਗਈ ਹੈ। ਸਾਬਕਾ ਕ੍ਰਿਕਟਰ ਯੁਵਰਾਜ ਸਿੰਘ ਦੇ ਘਰ ਹੋਈ ਚੋਰੀ। ਘਰ ਦੇ ਵਿੱਚ ਕੰਮ ਕਰਨ ਵਾਲੇ ਦੋ ਨੌਕਰਾਂ 'ਤੇ ਹੋਈ FIR। ਘਰ ਦੀ ਅਲਮਾਰੀ ਦੇ ਵਿੱਚੋਂ ਸੋਨੇ ਦੇ ਗਹਿਣੇ ਅਤੇ 75,000 ਰੁਪਏ ਦੀ ਚੋਰੀ ਦੇ ਲੱਗੇ ਆਰੋਪ। ਤਾਂ ਦੱਸ ਦਈਏ ਕਿ ਸਾਬਕਾ ਕ੍ਰਿਕਟਰ ਯੁਵਰਾਜ ਸਿੰਘ ਦੀ ਮਾਤਾ ਦੇ ਘਰ ਚੋਰੀ ਹੋਈ ਹੈ, ਜਿਸ ਦੀ ਕਿ ਇਹਨਾਂ ਦੇ ਵੱਲੋਂ ਪੁਲਿਸ ਦੇ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਯੁਵਰਾਜ ਸਿੰਘ ਦੇ ਮਾਤਾ ਸ਼ਬਨਮ, ਜੋ ਕਿ ਪੰਚਕੂਲਾ ਦੇ ਇੱਕ ਮਕਾਨ ਦੇ ਵਿੱਚ ਰਹਿੰਦੇ ਨੇ, ਤਾਂ ਉਹਨਾਂ ਦੇ ਘਰ ਚੋਰੀ ਹੋ ਜਾਂਦੀ ਹੈ। ਮਿਲੀ ਜਾਣਕਾਰੀ ਅਨੁਸਾਰ ਉਹਨਾਂ ਦੇ ਘਰ ਦੀ ਅਲਮਾਰੀ ਦੇ ਵਿੱਚੋਂ ਸੋਨੇ ਦੇ ਗਹਿਣੇ ਅਤੇ 75,000 ਰੁਪਏ ਚੋਰੀ ਹੋਏ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਦੇ ਵਿੱਚ ਕੰਪਲੇਂਟ ਕਰਵਾਈ ਗਈ ਸੀ। ਤਾਂ ਦੱਸ ਦਈਏ ਕਿ ਚੋਰੀ ਸਤੰਬਰ 2023 ਦੇ ਵਿੱਚ ਹੋਈ ਸੀ, ਜਿਸ ਸੰਬੰਧੀ ਉਹਨਾਂ ਨੇ ਆਪਣੇ ਘਰ ਦੇ ਵਿੱਚ ਕੰਮ ਕਰਨ ਵਾਲੇ ਦੋ ਨੌਕਰਾਂ 'ਤੇ FIR ਦਰਜ ਕਰਵਾਈ ਗਈ ਸੀ ਕਿ ਇਹਨਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ, ਤਾਂ ਉਹਨਾਂ 'ਤੇ ਇਹ ਆਰੋਪ ਲਗਾਏ ਗਏ ਸੀ। ਤਾਂ ਇਹਨਾਂ ਦੋਨਾਂ 'ਤੇ ਹੁਣ FIR ਦਰਜ ਹੋ ਚੁੱਕੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪੰਚਕੂਲਾ ਦੇ ਇੱਕ ਮਕਾਨ ਦੇ ਵਿੱਚ ਯੁਵਰਾਜ ਸਿੰਘ ਦੇ ਮਾਤਾ ਜੀ ਰਹਿੰਦੇ ਨੇ, ਜਿੱਥੇ ਇਹ ਚੋਰੀ ਦੀ ਵਾਰਦਾਤ 2023 ਦੇ ਸਤੰਬਰ ਮਹੀਨੇ ਦੇ ਵਿੱਚ ਹੋਈ ਸੀ, ਜਿਸ ਤੋਂ ਬਾਅਦ ਸ਼ਿਕਾਇਤ ਦਰਜ ਕਰਵਾਈ ਗਈ ਸੀ ਅਤੇ ਹੁਣ FIR ਦਰਜ ਕੀਤੀ ਗਈ ਹੈ ਦੋ ਨੌਕਰਾਂ ਦੇ ਉੱਤੇ। ਅਤੇ ਹੁਣ ਇਹਨਾਂ 'ਤੇ ਆਰੋਪ ਇਹ ਲੱਗੇ ਨੇ ਕਿ ਇਹਨਾਂ ਦੇ ਵੱਲੋਂ ਘਰ ਦੇ ਵਿੱਚ ਸੋਨੇ ਦੇ ਗਹਿਣੇ ਅਤੇ 75,000 ਰੁਪਏ ਦੀ ਨਕਦੀ ਦੀ ਚੋਰੀ ਕੀਤੀ ਗਈ ਹੈ। ਸਾਬਕਾ ਕ੍ਰਿਕਟਰ ਯੁਵਰਾਜ ਸਿੰਘ ਦੇ ਘਰ ਹੋਈ ਚੋਰੀ। ਘਰ ਦੇ ਵਿੱਚ ਕੰਮ ਕਰਨ ਵਾਲੇ ਦੋ ਨੌਕਰਾਂ 'ਤੇ ਹੋਈ FIR। ਘਰ ਦੀ ਅਲਮਾਰੀ ਦੇ ਵਿੱਚੋਂ ਸੋਨੇ ਦੇ ਗਹਿਣੇ ਅਤੇ 75,000 ਰੁਪਏ ਦੀ ਚੋਰੀ ਦੇ ਲੱਗੇ ਆਰੋਪ। ਤਾਂ ਦੱਸ ਦਈਏ ਕਿ ਸਾਬਕਾ ਕ੍ਰਿਕਟਰ ਯੁਵਰਾਜ ਸਿੰਘ ਦੀ ਮਾਤਾ ਦੇ ਘਰ ਚੋਰੀ ਹੋਈ ਹੈ, ਜਿਸ ਦੀ ਕਿ ਇਹਨਾਂ ਦੇ ਵੱਲੋਂ ਪੁਲਿਸ ਦੇ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਯੁਵਰਾਜ ਸਿੰਘ ਦੇ ਮਾਤਾ ਸ਼ਬਨਮ, ਜੋ ਕਿ ਪੰਚਕੂਲਾ ਦੇ ਇੱਕ ਮਕਾਨ ਦੇ ਵਿੱਚ ਰਹਿੰਦੇ ਨੇ, ਤਾਂ ਉਹਨਾਂ ਦੇ ਘਰ ਚੋਰੀ ਹੋ ਜਾਂਦੀ ਹੈ। ਮਿਲੀ ਜਾਣਕਾਰੀ ਅਨੁਸਾਰ ਉਹਨਾਂ ਦੇ ਘਰ ਦੀ ਅਲਮਾਰੀ ਦੇ ਵਿੱਚੋਂ ਸੋਨੇ ਦੇ ਗਹਿਣੇ ਅਤੇ 75,000 ਰੁਪਏ ਚੋਰੀ ਹੋਏ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਦੇ ਵਿੱਚ ਕੰਪਲੇਂਟ ਕਰਵਾਈ ਗਈ ਸੀ। ਤਾਂ ਦੱਸ ਦਈਏ ਕਿ ਚੋਰੀ ਸਤੰਬਰ 2023 ਦੇ ਵਿੱਚ ਹੋਈ ਸੀ, ਜਿਸ ਸੰਬੰਧੀ ਉਹਨਾਂ ਨੇ ਆਪਣੇ ਘਰ ਦੇ ਵਿੱਚ ਕੰਮ ਕਰਨ ਵਾਲੇ ਦੋ ਨੌਕਰਾਂ 'ਤੇ FIR ਦਰਜ ਕਰਵਾਈ ਗਈ ਸੀ ਕਿ ਇਹਨਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ, ਤਾਂ ਉਹਨਾਂ 'ਤੇ ਇਹ ਆਰੋਪ ਲਗਾਏ ਗਏ ਸੀ।
ਤਾਂ ਇਹਨਾਂ ਦੋਨਾਂ 'ਤੇ ਹੁਣ FIR ਦਰਜ ਹੋ ਚੁੱਕੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪੰਚਕੂਲਾ ਦੇ ਇੱਕ ਮਕਾਨ ਦੇ ਵਿੱਚ ਯੁਵਰਾਜ ਸਿੰਘ ਦੇ ਮਾਤਾ ਜੀ ਰਹਿੰਦੇ ਨੇ, ਜਿੱਥੇ ਇਹ ਚੋਰੀ ਦੀ ਵਾਰਦਾਤ 2023 ਦੇ ਸਤੰਬਰ ਮਹੀਨੇ ਦੇ ਵਿੱਚ ਹੋਈ ਸੀ, ਜਿਸ ਤੋਂ ਬਾਅਦ ਸ਼ਿਕਾਇਤ ਦਰਜ ਕਰਵਾਈ ਗਈ ਸੀ ਅਤੇ ਹੁਣ FIR ਦਰਜ ਕੀਤੀ ਗਈ ਹੈ ਦੋ ਨੌਕਰਾਂ ਦੇ ਉੱਤੇ। ਅਤੇ ਹੁਣ ਇਹਨਾਂ 'ਤੇ ਆਰੋਪ ਇਹ ਲੱਗੇ ਨੇ ਕਿ ਇਹਨਾਂ ਦੇ ਵੱਲੋਂ ਘਰ ਦੇ ਵਿੱਚ ਸੋਨੇ ਦੇ ਗਹਿਣੇ ਅਤੇ 75,000 ਰੁਪਏ ਦੀ ਨਕਦੀ ਦੀ ਚੋਰੀ ਕੀਤੀ ਗਈ ਹੈ।